सुन ले सदावां सोने आ मेरिया सुन ले सदावां। बिस्मिल्लाहिर्रहमानिर्रहीम, अल्हम्दुलिल्लाहि रब्बिल आलमीन, वस्सलातु वस्सलामु अला सय्यदिल अंबिया वल मुरसलीन व अला आलिही व सहबिही अजमईन। मुहतरम नाजरीन, अस्सलामु अलैकुम। हफ्तावार नातीय प्रोग्राम सोहणियां मेरियां सुनलै सदावां दे नाल दाता दी नगरी लाहौर तों तुहाडा मेज़बान सफदर अली मोहसिन हाजिर खिदमत है। मेरे नाल तशरीफ फरमान है साढ़े बड़े ही मुशफिक मेहरबान, साढ़े मुस्तकिल मेहमान ते साढ़े इस प्रोग्राम दी रौनक आलमे इस्लाम दे मन्ने पर मन्ने सना खाने रसूल मोहतरम अलहाज प्रोफेसर अब्दुल रऊफ रूफी साहब। आप दे नाल तशरीफ फरमान है जनाब काशिफ रूफी, जनाब असरार रूफी, जनाब अली रजा ते जनाब अकील अहमद। जनाब सब दी खिदमत च अस्सलाम वालेकुम। वालेकुम अस्सलाम व रहमतुल्लाह। मोहतरम नाजरीन, जिन्ना खुश नसीबा नु अल्लाह दे सोहणे नबी हजरत मुहम्मद मुस्तफा सल्लल्लाहु अलैहि व आलि वसल्लम दी पाक बारगाह च नात पेश करन दी तौफीक मिली, उन्हां सारयां नु साडा सलाम होवे। अल्लाह उन्हां सारयां दे रुतबे बुलंद करे ते अपनियां नेमतां दे नाल उन्हां दियां चोलियां हमेशा मामूर रखे। शायराने दरबारे रिसालत सल्लल्लाहु अलैहि वसल्लम हजरत हसन इब्ने साबित होन, जनाबे काब इब्ने जोहेर होन या जनाबे अब्दुल्ला इब्ने रवाहा रिजवानुल्लाह अलैहिम अजमाइन, या बाद च आने वाले खुशनसीबा दे काफले च इमाम बुसीरी होन या शेख सादी, रूमी होन या जामी, इश्की होन या कुदसी, बर्रे सगीर पाको हिंद वल वधिए ते इथों दे मोहसिन काकोरवी होन या अलामा मुहम्मद इकबाल या इमाम अहमद रिजा खान, हाजिर दौर दे विच नज़र पाइए ते हाफिज मजहर होन या हफीज ताइब या आजम चिश्ती। नाजरीन, खुश नसीबां दे सारे कबीले ते इन्हां दी हयाती ते चाती पाओ ते वेखो नात दे नूर ने इन्हां नूं किवें किवें रंगिया है। ए इंसानी तारीख दे ओ रोशन किरदार ने जिन्हां अपनी जिंदगी हमेशा इस तरह गुजारी कि वह चलदी फिरदी नात सन। इन्हां दी खलवत भी नात सी, इन्हां दी जलवत भी नात, इन्हां दीआं खुशियां विच भी नात सी ते इन्हां दे गम ते अजमाइशां विच भी नात, इन्हां दी खुशहाली विच भी नात सी, इन्हां दीआं माड़ियां कड़ियां विच भी नात, इन्हां दे सफर विच भी नात सी, इन्हां दे हज़र विच भी नात, इन्हां दीआं अदावां विच भी नात सी, इन्हां दीआं दुआवां विच भी नात, इन्हां दे कामकार विच भी नात सी, इन्हां दे लैण देण विच भी नात, इन्हां दी बोल चाल भी नात सी ते इन्हां दा लैण देण भी नात। नाजरीन, खुश नसीबां दी ओ जमात सन जिन्हां दा कलम हमेशा नात लई सजदे च पिया रहा, इन्हां दी अख हमेशा नबी पाक दी मुहब्बत च नम रही, इन्हां दे दिलां विच हमेशा मखलूके खुदा दी मुहब्बत ते दर्द रहा ते इन्हां ने दिन रात इस तरह गुजारे कि इन्हां दे सीने च हर वेले सरकार दी याद च महफले मिलाद सजी रहे। नाजरीन, आओ रल के इस दुआ ते आमीन आखो कि सोहना रब सानू भी इन्हां पाकां दा नक्शे कदम नसीब फरमाए, नात दे नूर नाल सानू इंज रंगे कि साडी हयाती सोहनी हो जाए, सानू कबर विच नात दे सदके सरकार दी पहचान नसीब होवे ते इसे नात दा सदका हशर विच सरकार दे शफात वाले झंडे दे थले सानू खुश नसीबा नू जगह नसीब होवे। आमीन बिजाहिन नबी अल करीम। नादरी नाओ वधिए अज दे प्रोग्राम दे पहले कलाम वल, सुनिया मेरिया सुन ले सदावां दा पहला कलाम। नाजरीन, हुणे ही मैं खुश नसीबा दे जिस कबीले दा जिक्र कीता उस कबीले दी एक मोतबर हस्ती है बरेली दा ताजदार ते आशिकां दा इमाम हजरत इमाम अहमद रिजा खान रहमतुल्लाह तआला अलैह। उन्हां दा एक बड़ा मारूफ ते मकबूले बारगाह उर्दू कलाम है जिहड़ा शरको गरब और शमालो जनूब च बड़ी मुहब्बत दे नाल सुनिया जांदा है, आशिकां दे दिलां दी गिज़ा है। उस कलाम दा पंजाबी तर्जमा कीता है हजरत साइम चिश्ती रहमतुल्लाह अलैह दे फरजंद जनाब साजिद साइम चिश्ती होरां ने। आओ उस कलाम नूं सुनिए, इहदे च उर्दू दा हिस्सा मैं पावांगा ते पंजाबी दा तर्जमा जनाब प्रोफेसर साहब ते इहनां दी टीम पेश करेगी। आओ पहले शेर तों आगाज करिए आला हजरत अजीम उल बरकत दा मकबूले बारगाह कलाम। सबसे औला ओ आला हमारा नबी, सबसे औला ओ आला हमारा नबी, सबसे बाला ओ वाला हमारा नबी, सब तो ऊंचा ते आला साडा नबी, सब तो ऊंचा ते आला साडा नबी, सब तो बादशाह वाला साडा नबी, सब तो बादशाह वाला साडा नबी, सब तो बादशाह वाला।
کا پیارا ہمارا نبی اپنے مولا کا پیارا ہمارا نبی دونوں عالم کا دولہا ہمارا نبی اپنے مولا دا پیارا اے ساڈا نبی اپنے مولا دا پیارا اے ساڈا نبی دو جانا دا لاڑا اے ساڈا نبی دو جانا دا لاڑا اے ساڈا نبی سب تو بادشاہ کھلے چھپ گئے کیا خبر کتنے تارے کھلے چھپ گئے پر نہ ڈوبے نہ ڈوبا ہمارا نبی خبرے کن نے کو تارے کھلے لک گئے خبرے کن نے کو تارے کھلے لک گئے پر نہ ڈوبنا نہ ڈوبے آئے ساڈا نبی پر نہ ڈوبنا نہ ڈوبے آئے ساڈا نبی سب تو بادشاہاں والا جیسے سب کا خدا ایک ہے ویسے ہی جیسے سب کا خدا ایک ہے ویسے ہی ان کا ان کا تمہارا ہمارا جس طرح سب دا رب ایک ہے اس طرح جس طرح سب دا رب ایک ہے اس طرح ایدا او دا تو سادا اے ساڈا نبی ایدا او دا تو سادا اے ساڈا نبی سب تو بادشاہاں والا جس نے ٹکڑے کیے ہیں کمر کے وہ جس نے ٹکڑے کیے ہیں کمر کے ہے وہ نور وحدت کا ٹکڑا ہمارا نبی کیتے ٹوٹے کئی نے جینے چن دے کیتے ٹوٹے کئی نے جینے چن دے نور وحدت دا ٹکڑائے ساڈا نبی نور وحدت ٹکڑائے ساڈا نبی سب تو بادشاہاں والا اعلی حضرت دے اس کلام دا مقتضی سنو عاشقاں دے امام نے تسلی کس طرح دتی حضور دے دیوانیاں نوں حضور دے امتیاں نوں او لکھدے نے کہ غم زدوں کو رضا مجدہ دیجے کے ہے غم زدوں کو رضا مجدہ دیجے کے ہے بے کسوں کا سہارا ہمارا نبی غم دے مارے آنو رضا غم دے مارے آنو رضا کہہ دے ہو غم دے مارے آنو رضا کہہ دے ہو بے کساں دا سہارا سب تو اچا تے آلائے ساڈا نبی سب تو بادشاہاں والائے ساڈا نبی سب تو بادشاہاں والا سبحان اللہ جناب سبحان اللہ سبحان اللہ آپ سارے دی حیاتی ہوئے جناب اللہ دین و دنیا دی عزتاں نصیب فرمائے قربان جائیے آل حضرت دیشک تو انہ دی محبت تو اللہ انہ دی روح پرفتون ہمیشہ رحمتان دے حصار بچ رکھے ناظرین کچھ گھڑیاں سانو وقفے تو جان تو پہلے اجازت دین دیا نے آو دجا کلام شامل کریے اج دے اس پروگرام دے وچ سونیاں میریاں سن لے صداواں دجا کلام شامل کرنے ہیں میں گزارش کراں گا جناب پروفیسر عبد الرؤف روفی صاحب ساڈے جڑا پچھلا پروگرام سی نا جی او جموں کشمیر تو اسلم صاحب تے انہاں دی فیملی نے خصوصی طور تے اسناد لی ٹائم نہیں مل سکیا جنہاں دی فرمائش رہ گئی سی جی وعدہ کیتا سی کہ اگلے پروگرام چ پیش کران گے بسم اللہ خالی روے ندامن مولا کسے گدا دا خالی روے ندامن مولا کسے گدا دا خالی روے ندامن
दुनिया ते जे न चढ़दा, दुनिया ते जे न चढ़दा चन पाक ਨਾਦਰੀਨ ਪ੍ਰੋਗਰਾਮ 'ਚ ਇੱਕ ਛੋਟਾ ਜਿਹਾ ਵਕਫਾ, ਪਰ ਗੁਜ਼ਾਰਿਸ਼ ਇਹ ਆ ਕਿ ਨਬੀ ਪਾਕ ਦੀਆਂ ਯਾਦਾਂ ਨਾਲ ਜੁੜੇ ਰਹਿਣਾ, ਕੁਝ ਲਮਿਆਂ ਦਾ ਵਕਫਾ, ਫਿਰ ਜਨਾਬ ਦੀ ਖਿਦਮਤ 'ਚ ਪੇਸ਼ ਹੋਣੇ। ਖੁਸ਼ ਆਮਦੇਦ ਨਾਦਰੀਨ, ਬਿਸਮਿਲ੍ਲਾ ਜੀ ਆਇਆਂ ਨੂੰ ਇੱਕ ਦਫ਼ਾ ਫਿਰ ਤੁਹਾਡਾ ਸਾਰਿਆਂ ਦਾ ਖੈਰ ਮਕਦਮ। ਸੋਹਣਿਆਂ ਮੇਰੀਆਂ ਸੁਣ ਲੈ ਸਦਾਵਾਂ ਹਫ਼ਤਾਵਾਰ ਨਾਤੀਆ ਪ੍ਰੋਗਰਾਮ ਦਾਤਾ ਦੀ ਨਗਰੀ ਲਾਹੌਰ ਤੋਂ ਜਨਾਬ ਦੀ ਖਿਦਮਤ 'ਚ ਪੇਸ਼ ਕੀਤਾ ਜਾ ਰਿਹਾ। ਅਸੀਂ ਇਹ ਸੈਗਮੈਂਟ ਦਾ ਆਗਾਜ਼ ਕਰਾਂਗੇ ਲਾਈਵ ਕਾਲਾਂ ਦੇ ਨਾਲ। ਪੂਰੀ ਦੁਨੀਆ ਦੇ ਨਾਜ਼ਰੀਨ ਸਾਡੇ ਨਾਲ ਇਸ ਪਾਕੀਜ਼ਾ ਬਜ਼ਮ 'ਚ ਔਰ ਇਸ ਸੋਹਣੀ ਔਰ ਬਾਬਰਕਤ ਮਹਿਫਿਲ 'ਚ ਸ਼ਾਮਲ ਨੇ। ਸਕਰੀਨ 'ਤੇ ਤੁਸੀਂ ਨੰਬਰ ਦੇਖ ਸਕਦੇ ਹੋ, ਨੰਬਰ ਵੇਖ ਕੇ ਡਾਇਲ ਕਰੋ, ਪ੍ਰੋਗਰਾਮ ਦਾ ਬਰਾਹ ਰਾਸ ਹਿੱਸਾ ਬਣੋ, ਆਪਣੀ ਰੌਣਕ ਵਧਾਓ ਇਸ ਪ੍ਰੋਗਰਾਮ ਦੇ ਜ਼ਰੀਏ। ਇੱਕ ਗੁਜ਼ਾਰਿਸ਼ ਮੈਂ ਕਰਨੀ ਹੈ, ਜਿੰਨੇ ਵੀ ਕਾਲਰ ਸਾਡੇ ਇਸ ਪ੍ਰੋਗਰਾਮ 'ਚ ਸ਼ਾਮਲ ਹੋਣ, ਜਦੋਂ ਵੀ ਕਾਲ ਕਰੋ ਤਾਂ ਕੋਸ਼ਿਸ਼ ਕਰੋ ਕਿ ਟੈਲੀਵਿਜ਼ਨ ਦੀ ਆਵਾਜ਼ ਬੰਦ ਕਰ ਦਿਓ ਔਰ ਸਾਡੇ ਨਾਲ ਆਵਾਜ਼ ਦੇ ਜ਼ਰੀਏ ਰਾਬਤਾ ਕਰਨ ਦੀ ਕੋਸ਼ਿਸ਼ ਕਰੋ। ਵੀਡੀਓ ਤੁਹਾਡੇ ਘਰ ਵਾਲੇ ਘਰ ਦੇ ਜੀ ਵੇਖਣ, ਤੁਸੀਂ ਸਿਰਫ ਆਡੀਓ ਦੇ ਜ਼ਰੀਏ ਕਾਲ ਦੇ ਜ਼ਰੀਏ ਸਾਡੇ ਨਾਲ ਰਾਬਤਾ ਕਰੋ ਤਾਂ ਕਿ ਗੱਲਬਾਤ ਜਿੰਨੀ ਵੀ ਹੋਵੇ ਸੋਹਣੀ ਹੋ ਜਾਏ ਅਤੇ ਬਗੈਰ ਕਿਸੇ ਵਕਫੇ ਤੋਂ ਹੋ ਜਾਏ। ਪਹਿਲੇ ਕਾਲਰ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ, ਆਓ ਇਹਨਾਂ ਨੂੰ ਬਿਸਮਿਲ੍ਲਾ ਆਖੀਏ, ਜੀ ਆਇਆਂ ਨੂੰ ਆਖੀਏ ਅਸਲਾਮ ਵਾਲੇਕੁਮ। ਵਾਲੇਕੁਮ ਅਸਲਾਮ ਜਨਾਬ, ਕੀ ਹਾਲ ਚਾਲ ਹੈ ਜੀ? ਅੱਲਾਹ ਪਾਕ ਦਾ ਸ਼ੁਕਰ ਅਹਿਸਾਨ। ਕੌਣ ਸਾਹਿਬ ਕਿੱਥੋਂ ਜੀ? ਸਰ ਮੈਂ ਹਸੀਬ ਸਾਗਰ ਗੱਲ ਕਰ ਰਿਹਾ, ਰਾਵਲਪਿੰਡੀ ਤੋਂ ਜੀ। ਸਾਗਰ ਸਾਹਿਬ ਜਨਾਬ ਜੀ ਆਇਆਂ ਨੂੰ ਬਿਸਮਿਲ੍ਲਾ ਜਨਾਬ, ਪ੍ਰੋਗਰਾਮ ਦੀ ਰੌਣਕ ਵਧਾਉਣ ਦਾ ਬਹੁਤ ਸ਼ੁਕਰੀਆ। ਰੋਫੀ ਸਾਹਿਬ ਨੂੰ, ਰੋਫੀ ਸਾਹਿਬ ਦੀ ਸਾਰੀ ਟੀਮ ਨੂੰ ਮੈਂ ਤਰਫੋਂ ਬਹੁਤ ਬਹੁਤ ਸਲਾਮ ਅਲੈਕੁਮ। ਵਾਲੇਕੁਮ ਅਸਲਾਮ ਜੀ। ਸਾਗਰ ਸਾਹਿਬ ਅੱਜ ਦੇ ਪ੍ਰੋਗਰਾਮ ਦੇ ਬਾਰੇ ਜੀ। ਰੋਫੀ ਸਾਹਿਬ ਮੈਂ ਪਹਿਚਾਣ ਲਿਆ ਮੇਰਾ ਬੇਟਾ, ਇਹ ਪਿਛਲੇ ਦਿਨਾਂ 'ਚ ਨਾ ਜੀ, ਮੇਰਾ ਪੋਤਾ ਕਹਿ ਲਓ ਤੁਸੀਂ, ਇਹਨਾਂ ਦਾ ਬੇਟਾ 5 ਸਾਲ ਦਾ, ਅੱਲਾਹੁ ਅਕਬਰ, ਨਾਇਲਾ ਬੇਟੀ ਜਿਹਨੂੰ ਮੈਂ ਬੇਟੀ ਬਣਾਇਆ ਹੋਇਆ ਮੁਹੱਬਤ ਸੀ ਕਿ ਜਿਸ ਤਰ੍ਹਾਂ ਇੱਕ ਬਾਸ਼ੂਰ ਬੰਦੇ ਨੂੰ ਮੁਹੱਬਤ ਹੁੰਦੀ ਹੈ। ਸਾਗਰ ਸਾਹਿਬ ਪਹਿਲੇ ਤੇ ਅਸੀਂ ਤੁਹਾਡੀ ਖਿਦਮਤ 'ਚ ਤਾਜ਼ੀਅਤ ਪੇਸ਼ ਕਰਨੇ ਹਾਂ ਕਿਊਟੀਵੀ ਦੀ ਪੂਰੀ ਟੀਮ ਵੱਲੋਂ ਔਰ ਸਾਡੇ ਪ੍ਰੋਗਰਾਮ ਦੀ ਪੂਰੀ ਟੀਮ ਵੱਲੋਂ, ਸਾਡੇ ਕੈਮਰਾਮੈਨ, ਪ੍ਰੋਡਿਊਸਰ, ਡਾਇਰੈਕਟਰ, ਸਾਰੇ ਜਿੰਨੇ ਵੀ ਅਸੀਂ ਸਰਕਾਰ ਦੀ ਉਮਤ ਦੀ ਅੱਜ ਦੇ ਇਸ ਪ੍ਰੋਗਰਾਮ ਦੇ ਵਾਸਤੇ ਹਿੱਸਾ ਪਾਉਂਦੇ ਹਾਂ। ਅੱਲਾਹ ਪਾਕ ਤੁਹਾਡੇ ਪੁੱਤਰ ਨੂੰ ਤੁਹਾਡੀ ਸ਼ਫਾਤ ਦਾ ਜ਼ਰੀਆ ਬਣਾਏ, ਸਾਡੀ ਭੈਣ ਨੂੰ ਵੀ ਸਬਰ ਨਸੀਬ ਹੋਵੇ ਔਰ ਤੁਹਾਡੇ ਪੂਰੇ ਕਬੀਲੇ ਨੂੰ ਅੱਲਾਹ ਪਾਕ ਇਸ ਬੱਚੇ ਵਾਸਤੇ ਸ਼ਫਾਤ ਵੀ ਦੇ, ਇੱਜ਼ਤ ਵੀ ਦੇ, ਬਰਕਤ ਵੀ। ਤੁਸੀਂ ਅੱਜ ਦੇ ਪ੍ਰੋਗਰਾਮ ਦੇ ਵਾਸਤੇ ਕੋਈ ਫਰਮਾਇਸ਼ ਖਾਸ ਪੇਸ਼ ਕਰਨਾ ਚਾਹੋ? ਅੱਜ ਦੇ ਪ੍ਰੋਗਰਾਮ ਦੇ ਵਾਸਤੇ ਉਸ ਬੱਚੇ ਨੂੰ, ਜਦੋਂ ਵੀ ਰੋਫੀ ਸਾਹਿਬ ਆਉਂਦੇ ਸਨ ਮੇਰੇ ਕੋਲ ਤੇ ਉਹ ਕਹਿੰਦਾ ਸੀ ਕਿ ਮੇਰੇ ਦਾਦਾ ਮੇਰੇ ਨਾਨਾ ਮੈਨੂੰ ਨਾ ਜਾਂ ਸੁਣਾ ਦਿਓ, ਮੈਂ ਸੋ ਜਾਊਂ ਜਾਂ ਮੁਸਤਫਾ ਕਹਿੰਦੇ ਕਹਿੰਦੇ ਜੀ ਅਸੀਂ ਪੇਸ਼ ਕਰਨੇ ਆ ਜਨਾਬ। ਅੱਲਾਹ ਫਿਰ ਜੈ ਨਾ ਉਹ ਮੀਠਾ ਮੀਠਾ ਹੈ ਮੇਰੇ ਮੁਹੰਮਦ ਦਾ ਨਾਮ ਜੀ। ਦੋਨਾਂ ਤੁਹਾਡੇ ਦੁੱਖ ਤੇ ਮਰਮ ਰੱਖੇ ਜਨਾਬ, ਤੁਹਾਨੂੰ ਸਬਰ ਅਤਾ ਕਰੇ, ਹਿੰਮਤ ਦੇਵੇ ਇਸ ਵੱਡੇ ਸਦਮੇ ਵਾਸਤੇ। ਆਓ ਅਗਲੇ ਕਾਲਰ ਨੂੰ ਸ਼ਾਮਲ ਕਰੀਏ। ਨਾਜ਼ਰੀਨ ਅਸਲਾਮੁ ਅਲੈਕੁਮ। ਕੁਛ ਕਾਲਰ ਹੈ ਨਾ ਐਸੇ ਜਿਹੜੇ ਸਿਰਫ ਸਲਾਮ ਕਰਕੇ ਚਲੇ ਜਾਂਦੇ ਨੇ, ਛੇ ਛੇ ਸੱਤ ਸੱਤ ਵਾਰ ਵੀ ਸਲਾਮ ਲੱਗੂ ਕਹਿ ਜਾਂਦੇ ਨੇ। ਇਹਨਾਂ ਨੂੰ ਵੀ ਖੁਸ਼ ਰੱਖੇ, ਚਲੋ ਇਸੇ ਸਲਾਮਤੀ ਭੇਜਦੇ ਨੇ ਨਾ ਜੀ, ਸਾਡੇ ਵਾਸਤੇ ਨੇਕੀਆਂ ਜਮਾ ਕਰਨ ਦਾ ਜ਼ਰੀਆ ਬਣਦੇ ਰਹਿੰਦੇ ਨੇ। ਸਲਾਮਤੀ ਭੇਜਦੇ ਨੇ ਨੂੰ ਪ੍ਰੋਗਰਾਮ ਦਾ ਹਿੱਸਾ ਬਣਾਉਂਦੇ ਆ। ਨਾਜ਼ਰੀਨ ਅਸਲਾਮੁ ਅਲੈਕੁਮ। ਅਸਲਾਮੁ ਅਲੈਕੁਮ।
ਇਹ ਵੀ ਅਸਲਾਮ ਵਾਲੇਕੁਮ ਜੀ ਬਿਸਮਿਲ੍ਲਾ ਅਸਲਾਮ ਵਾਲੇਕੁਮ ਜੀ ਕਾਲ ਡ੍ਰੌਪ ਹੋ ਗਈ ਹੈ ਅਸੀਂ ਵੇਖਦੇ ਹਾਂ ਕਿ ਅਗਲੇ ਕੋਈ ਕਾਲਰ ਲਾਈਨ 'ਚ ਨੇ ਉਹਨਾਂ ਦੀ ਗੱਲ ਸੁਣੀਏ ਜੀ ਵਾਲੇਕੁਮ ਅਸਲਾਮ ਰਹਿਮਤੁਲਾ ਕੌਣ ਸਾਹਿਬ ਕਿੱਥੋਂ ਜੀ ਮੈਂ ਪਿਸ਼ਾਵਰ ਤੋਂ ਬੋਲ ਰਿਹਾ ਜੀ ਜਹਾਂਦੇਵ ਸਾਬਰੀ ਮਾਸ਼ਾਅੱਲਾ ਸੁਭਾਨਅੱਲਾ ਅੱਛਾ ਪਿਸ਼ਾਵਰ ਚੋਂ ਹਜ਼ਰਤ ਰਹਿਮਾਨ ਬਾਬਾ ਰਹਿਮਤੁਲਾ ਲਹਿਦੀ ਨਗਰੀ ਚੋਂ ਬੋਲਦੇ ਹੋ ਬੁਨਿਆਦੀ ਤੌਰ ਤੇ ਕਿਉਂਕਿ ਪਸ਼ਤੋ ਬੋਲਣ ਵਾਲਾ ਸ਼ਹਿਰ ਹੈ ਤੇ ਤੁਸੀਂ ਪੰਜਾਬੀ 'ਚ ਗੱਲ ਕੀਤੀ ਮੈਨੂੰ ਬਹੁਤ ਅੱਛਾ ਲੱਗਿਆ ਜਨਾਬ ਨਹੀਂ ਸਾਡੀ ਜਿਹੜੀ ਜ਼ੁਬਾਨ ਹੈ ਉਹ ਹਿੰਦਕੋ ਹੈ ਤੁਹਾਡੀ ਖੈਰ ਹੋਵੇ ਜਨਾਬ ਤੁਹਾਡੀ ਹਯਾਤੀ ਹੋਵੇ ਅੱਜ ਦੇ ਇਸ ਪ੍ਰੋਗਰਾਮ ਦੇ ਵਾਸਤੇ ਕੀ ਫਰਮਾਇਸ਼ ਪੇਸ਼ ਕਰੋਗੇ ਪ੍ਰੋਗਰਾਮ ਮਾਸ਼ਾਅੱਲਾ ਬਹੁਤ ਜ਼ਬਰਦਸਤ ਵੈਸੇ ਤੇ ਹਰ ਜ਼ੁਬਾਨ ਦੇ ਵਿਚਕਾਰ ਅਲਹਮਦੁਲਿਲਾ ਸਰਕਾਰ ਦੀ ਸਨਾ ਬਿਆਨ ਕੀਤੀ ਜਾਂਦੀ ਹੈ ਕੀ ਕਹਿਣਾ ਹੈ ਲੇਕਿਨ ਹਰ ਜ਼ੁਬਾਨ ਜਿਹੜੀ ਹੈ ਉਹ ਆਪਣਾ ਇੱਕ ਮਕਾਮ ਹੈ ਰੂਫੀ ਸਾਹਿਬ ਨੇ ਪੰਜਾਬੀ ਜ਼ੁਬਾਨ ਦੇ ਕਾਰੇ ਪ੍ਰੋਗਰਾਮ ਸ਼ੁਰੂ ਕੀਤਾ ਹੈ ਮਾਸ਼ਾਅੱਲਾ ਪੰਜਾਬੀ ਜ਼ੁਬਾਨ ਬੜੀ ਮਿੱਠੀ ਜ਼ੁਬਾਨ ਹੈ ਔਰ ਇਹਨਾਂ ਦੀ ਜ਼ੁਬਾਨ ਦੇ ਉੱਤੋਂ ਹਰ ਕਲਾਮ ਹਰ ਜ਼ੁਬਾਨ ਅੱਲਾਹ ਪਾਕ ਤੁਹਾਡੀ ਖੈਰ ਫਰਮਾਏ ਜਨਾਬ ਸਾਬਰੀ ਸਾਹਿਬ ਅੱਜ ਦੇ ਪ੍ਰੋਗਰਾਮ ਵਾਸਤੇ ਕੋਈ ਫਰਮਾਇਸ਼ ਤੁਹਾਡੀ ਜਨਾਬ ਖਾਸ ਤੁਹਾਡੀ ਮੁਹੱਬਤ ਹੈ ਸਾਬਰੀ ਸਾਹਿਬ ਤੁਹਾਡੀਆਂ ਮੁਹੱਬਤਾਂ ਅੱਲਾਹ ਸਲਾਮਤ ਰੱਖੇ ਅੱਜ ਦੇ ਪ੍ਰੋਗਰਾਮ ਦੇ ਮੁਹਰਮ ਦੇ ਹਵਾਲੇ ਨਾਲ ਮੈਂ ਰੂਫੀ ਸਾਹਿਬ ਨੂੰ ਹਜ਼ਰਤ ਅਬੂ ਤਾਲਿਬ ਰਜ਼ੀ ਅੱਲਾਹ ਤਾਲਾ ਅਨਹੁ ਦਾ ਕਲਾਮ ਇਹਨਾਂ ਨੇ ਅਰਬੀ ਪੜ੍ਹਿਆ ਬੜਾ ਜ਼ਬਰਦਸਤ ਅੱਛਾ ਜੀ ਅੱਛਾ ਜੀ ਇਨਸ਼ਾਅੱਲਾ ਤੁਹਾਡੀ ਫਰਮਾਇਸ਼ ਨੋਟ ਹੋ ਗਈ ਸਾਬਰੀ ਸਾਹਿਬ ਤੁਹਾਡੀ ਹਯਾਤੀ ਹੋਵੇ ਜਨਾਬ ਜਿਹਨੂੰ ਦੁਨੀਆ ਚੀਜ਼ਤ ਹੋਵੇ ਅਗਲੇ ਕਾਲਰ ਨੇ ਜਨਾਬ ਅਸਲਾਮੁ ਅਲੈਕੁਮ ਅਸਲਾਮੁ ਅਲੈਕੁਮ ਅਸਲਾਮੁ ਅਲੈਕੁਮ ਕਾਲ ਡ੍ਰੌਪ ਹੋ ਗਈ ਹੈ ਜੀ ਅਗਲੇ ਕਾਲਰ ਜਿਹੜੇ ਲਾਈਨ 'ਚ ਨੇ ਆਓ ਉਹਨਾਂ ਨੂੰ ਜੀ ਆਇਆਂ ਨੂੰ ਆਖੀਏ ਅਸਲਾਮੁ ਅਲੈਕੁਮ जी जी मैं टीवी से बहुत दूर हूँ जी अस्सलाम वालेकुम जी बेटा ज्यादा दूर अस्सलाम वालेकुम जी वालेकुम सलाम व रहमतुल्लाहि व बरकातहू जी बहन जी खुश आमदेद जी आया नु प्रोग्राम दा हिस्सा बनन दा शुक्रिया की आखोगे प्रोग्राम दे बारे ते की फरमाइश पेश करोगे जी तुहाडी आवाज आ रही है तुसी गल करो असि सुन रहे हां तुहानू ਇਹ ਕਾਲ ਵੀ ਡ੍ਰੌਪ ਹੋ ਗਈ ਹੈ ਮੈਂ ਨਾਜ਼ਰੀਨ ਪਹਿਲੇ ਹੀ ਗੁਜ਼ਾਰਿਸ਼ ਕੀਤੀ ਹੈ ਕਿ ਜਿੰਨਾ ਚਿਰ ਤੁਹਾਡਾ ਧਿਆਨ ਟੀਵੀ ਵੱਲ ਰਹੇਗਾ ਆਪਣੀ ਤਸਵੀਰ ਵੱਲ ਰਹੇਗਾ ਜਾਂ ਟੀਵੀ ਦੇ ਮਾਮਲਾਤ ਵਿੱਚ ਰਹੇਗਾ ਤੁਹਾਡੀ ਕਾਲ ਡਿਸਟਰਬ ਹੀ ਰਹੇਗੀ ਕੋਸ਼ਿਸ਼ ਕਰੋ ਕਿ ਟੀਵੀ ਤੋਂ ਦੂਰ ਹੋ ਕੇ ਕਾਲ ਕਰੋ ਸਿਰਫ ਆਵਾਜ਼ ਦੇ ਰਾਹੀਂ ਸਾਡੇ ਨਾਲ ਰਾਬਤਾ ਕਾਇਮ ਕਰੋ ਅਸਲਾਮੁ ਅਲੈਕੁਮ ਜੀ ਵਾਲੇਕੁਮ ਅਸਲਾਮ ਵਰਹਿਮਤੁਲਾ ਕੌਣ ਸਾਹਿਬ ਕਿੱਥੋਂ ਜਨਾਬ ਅਸਲਾਮੁ ਅਲੈਕੁਮ ਜੀ ਜੀ ਵਾਲੇਕੁਮ ਅਸਲਾਮ ਕੌਣ ਸਾਹਿਬ ਜਨਾਬ ਜਨਾਬ ਦਾ ਇਸਮੇ ਗ੍ਰਾਮੀ ਨਜ਼ਰੀ ਵੀ ਕਾਲ ਡ੍ਰੌਪ ਹੋ ਗਈ ਹੈ ਰੂਫੀ ਸਾਹਿਬ ਬਿਹਤਰ ਆ ਕਿ ਜਿਹੜੇ ਸਾਡੇ ਮੁਹਿੱਬੀ ਨੇ ਪਿਆਰ ਕਰਨ ਵਾਲੇ ਨੇ ਫਰਮਾਇਸ਼ਾਂ ਦਾ ਹੁਕਮ ਕੀਤਾ ਤੇ ਉਹਨਾਂ ਦੀ ਫਰਮਾਇਸ਼ ਪੇਸ਼ ਸੈਦਨਾ ਅਬੂ ਤਾਲਬ ਦਾ ਫਿਰ ਇਨਸ਼ਾਅੱਲਾ ਕੋਈ ਸਾਥੀ ਨੂੰ ਸ਼ਾਮਿਲ ਕਰ ਲੈਣੇ ਜੀ ਵੱਲਾਹਿ ਲਈ ਅਸਲੋ إليك بجمع والله لن يصلوا إليك بجمع حتى أمسد في التراب دفينا حتى أمسد في التراب دفينا ਬਤਾਇਆ ਵੋ ਹੈ ਹਰ ਇੱਕ ਸ਼ਾਨ ਮੇਂ ਬਿਹਤਰ ਤੇਰਾ
ਸੁਭਾਨ ਅੱਲਾ ਸੁਭਾਨ ਅੱਲਾ ਨਾਦਰੀਨ ਕਲਾਮ ਸੁਣਿਆ ਤੁਸੀਂ ਗਮ ਗੁਸਾਰੇ ਰਸਾਲਤ ਮੋਸਨ ਰਸਾਲਤ ਮੋਸਨ ਇਸਲਾਮ ਸਰਕਾਰੇ ਅਬੂ ਤਾਲਿਬ ਦਾ ਤੇ ਜਿਹੜੀ ਫਰਮਾਇਸ਼ ਸਾਗਰ ਸਾਹਿਬ ਨੇ ਕੀਤੀ ਸੀ ਪਿੰਡੀ ਚੋਂ ਉਹ ਇੱਕ ਵਾਸਤੇ ਫਿਰ ਦੁਆ ਕਰੋ ਕਿ ਉਹਨਾਂ ਦਾ ਸਾਹਿਬਜ਼ਾਦਾ ਜਿਹੜਾ ਦੁਨੀਆ ਤੋਂ ਰੁਖਸਤ ਹੋਇਆ ਉਸ ਮਾਸੂਮ ਦੇ ਸਦਕੇ ਅੱਲਾ ਉਹਨਾਂ ਦੇ ਪੂਰੇ ਕਬੀਲੇ ਦੀ ਬਰਾਦਰੀ ਦੀ ਸ਼ਫਾਤ ਫਰਮਾਏ ਉਹਨਾਂ ਦੀ ਫਰਮਾਇਸ਼ ਜਿਹੜਾ ਬੱਚਾ ਪਸੰਦ ਕਰਦਾ ਸੀ ਰੁਫੀ ਸਾਹਿਬ ਮੀਠਾ ਮੀਠਾ ਹੈ ਮੇਰੇ ਮੁਹੰਮਦ ਕਾ ਨਾਮ ਮੀਠਾ ਮੀਠਾ ਹੈ ਮੇਰੇ ਮੁਹੰਮਦ ਕਾ ਨਾਮ ਮੀਠਾ ਮੀਠਾ ਨਾਜ਼ਰੀਨ ਅਸੀਂ ਵਕਫੇ ਵੱਲ ਜਾਣਾ ਹੈ ਕੁਝ ਘੜੀਆਂ ਦਾ ਵਕਫਾ ਹੋਏਗਾ ਇਨਸ਼ਾਅੱਲਾ ਉਸ ਤੋਂ ਬਾਅਦ ਫਿਰ ਦੁਬਾਰਾ ਤੁਹਾਡੀ ਖਿਦਮਤ 'ਚ ਹਾਜ਼ਰ ਹੋਵਾਂਗੇ ਆ ਕੇ ਕੋਸ਼ਿਸ਼ ਕਰਾਂਗੇ ਕਿ ਕੁਝ ਜਿਹੜੇ ਕਾਲਰਸ ਨੇ ਅਸੀਂ ਉਹਨਾਂ ਨੂੰ ਫਿਰ ਆਪਣੇ ਪ੍ਰੋਗਰਾਮ ਦੀ ਰੌਣਕ ਬਣਾਈਏ ਕੋਸ਼ਿਸ਼ ਕਰਾਂਗੇ ਚੰਦ ਕਾਲਾਂ ਪ੍ਰੋਗਰਾਮ 'ਚ ਸ਼ਾਮਿਲ ਕਰ ਲਈਏ ਕੁਝ ਫਰਮਾਇਸ਼ਾਂ ਦਾ ਜ਼ਖੀਰਾ ਮਜ਼ੀਦ ਵਧੇ ਤੇ ਫਿਰ ਆਪਣੀ ਨੌਕਰੀ ਨਾਤ ਦੀ ਸੂਰਤ 'ਚ ਪੇਸ਼ ਕਰਾਂਗੇ ਮੁਖਤਸਰ ਜਿਹਾ ਇੱਕ ਵਕਫਾ ਪ੍ਰੋਗਰਾਮ 'ਚ ਪਰ ਨਬੀ ਪਾਕ ਦੀਆਂ ਯਾਦਾਂ ਨਾਲ ਜੁੜੇ ਰਹਿਣਾ ਖੁਸ਼ ਆਮਦੀਦ ਨਾਜ਼ਰੀਨ ਇਕਰਾਮ ਤੁਹਾਡਾ ਇੱਕ ਦਫ਼ਾ ਫਿਰ ਖੈਰ ਮਕਦਮ ਔਰ ਬਿਸਮਿਲ੍ਲਾ ਆਖਾਂਗਾ ਤਮਾਮ ਦੁਨੀਆ ਦੇ ਨਾਜ਼ਰੀਨ ਨੂੰ ਜਿਹੜੇ ਇਸ ਪ੍ਰੋਗਰਾਮ ਦਾ ਹਿੱਸਾ ਨੇ ਦਾਤਾ ਦੀ ਨਗਰੀ ਲਾਹੌਰ ਤੋਂ ਸੋਹਣਿਆ ਮੇਰੀਆਂ ਸੁਣ ਲੈ ਸਦਾਵਾਂ ਪ੍ਰੋਗਰਾਮ ਹਫ਼ਤਾਵਾਰ ਨਾਤੀਏ ਪ੍ਰੋਗਰਾਮ ਸਰਕਾਰ ਦੀ ਬਾਰਗਾਹ 'ਚ ਹਦੀਆ ਹੈ ਅਕੀਦਤ ਪੇਸ਼ ਕਰਨ ਦਾ ਪ੍ਰੋਗਰਾਮ ਵਕਫੇ ਤੋਂ ਜਾਣ ਤੋਂ ਪਹਿਲਾਂ ਵੀ ਅਸੀਂ ਕਾਫੀ ਸਾਰੇ ਕਾਲਰਸ ਨੂੰ ਸ਼ਾਮਿਲ ਕੀਤਾ ਆਪਣੇ ਪ੍ਰੋਗਰਾਮ ਦੇ ਵਿੱਚ ਅੱਜ ਉਸਨੇ ਇਤਫਾਕ ਹੈ ਕਿ ਕਾਫੀ ਸਾਰੀਆਂ ਕਾਲਾਂ ਡਰੋਪ ਹੋਈਆਂ ਅਤੇ ਕਈ ਨਾਜ਼ਰੀਨ ਆਪਣੀਆਂ ਫਰਮਾਇਸ਼ਾਂ ਤੋਂ ਰਹਿ ਗਏ ਨੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਸਾਡਾ ਜਿਹੜਾ ਪ੍ਰੋਗਰਾਮ ਦਾ ਆਖਰੀ ਸੈਗਮੈਂਟ ਹੈ ਇਹਦੇ ਵਿੱਚ ਅਗਰ ਕੁਝ ਲੋਕ ਸਾਡੇ ਨਾਲ ਸ਼ਾਮਿਲ ਹੋ ਸਕਣ ਤਾਂ ਜਨਾਬ ਉਹ ਪ੍ਰੋਗਰਾਮ ਦੀ ਰੌਣਕ ਬਣਨ ਪਹਿਲੇ ਕਾਲਰ ਇਸ ਸੈਗਮੈਂਟ ਦੇ ਸਾਡੇ ਨਾਲ ਸ਼ਾਮਿਲ ਨੇ ਅਸਲਾਮ ਵਾਲੇਕੁਮ ਵਾਲੇਕੁਮ ਅਸਲਾਮ ਵਰਹਮਤੁਲਾ ਜੀ ਭੈਣ ਜੀ ਤੁਹਾਡਾ ਖੈਰ ਮਕਦਮ ਅੱਲਾ ਪਾਕ ਤੁਹਾਡੀ ਹਯਾਤੀ ਕਰੇ ਸੈਯਦਾ ਪਾਕ ਦੇ ਸਦਕੇ ਤੁਹਾਡੇ ਤੇ ਰਹਿਮਤ ਹੋਣ ਕੀ ਆਖੋਗੇ ਪ੍ਰੋਗਰਾਮ ਦੇ ਬਾਰੇ ਤੇ ਆਪਣੀ ਕਿਹੜੀ ਫਰਮਾਇਸ਼ ਅੱਜ ਦੇ ਪ੍ਰੋਗਰਾਮ 'ਚ ਸ਼ਾਮਿਲ ਕਰਨਾ ਚਾਹੋਗੇ ਮੇਰੀ ਫਰਮਾਇਸ਼ ਤੇ ਇਹ ਲੱਗੀਆਂ ਨੇ ਮੋਜਾਂ ਲਾਈ ਰੱਖੀ ਸੋਨੀਆ ਤੁਸੀਂ ਜਿਉਂਦੇ ਰਹੋ ਤੁਹਾਡੀ ਹਯਾਤੀ ਹੋਵੇ ਅੱਲਾ ਪਾਕ ਸੈਯਦਾ ਪਾਕ ਦੇ ਸਦਕੇ ਤੁਹਾਨੂੰ ਸਲਾਮਤ ਰੱਖੇ ਤੁਹਾਡੇ ਘਰ ਦੇ ਜੀਆਂ ਨੂੰ ਵੀ ਬੜੀ ਮਿਹਰਬਾਨੀ ਪ੍ਰੋਗਰਾਮ 'ਚ ਸ਼ਾਮਿਲ ਹੋਣ ਦੀ ਕਾਲਰ ਰੂਫੀ ਸਾਹਿਬ ਫਿਲਹਾਲ ਫਾਤਮਾ ਜੀ ਕਾਲ ਡ੍ਰੌਪ ਹੋ ਗਈ ਹੈ ਰੂਫੀ ਸਾਹਿਬ ਚਲੇ ਸੁਣ ਤਾਂ ਸਕਦੇ ਨਾ ਫਾਤਮਾ ਆਈ ਲਵ ਯੂ ਅੱਲਾ ਮੇਰਾ ਬੇਟਾ ਆਈ ਲਵ ਯੂ ਰੂਫੀ ਸਾਹਿਬ ਪਿਛਲੇ ਪ੍ਰੋਗਰਾਮ ਦੀਆਂ ਵੀ ਇੱਕ ਚਿਸ਼ਤੀ ਸਾਹਿਬ ਦੀ ਇੱਕ ਫਰਮਾਇਸ਼ ਸਾਡੀ ਰਹਿੰਦੀ ਸੀ ਲਾਹੌਰ ਤੋਂ ਸਨ ਨਦੀਮ ਸਾਹਿਬ ਨਦੀਮ ਨਦੀਮ ਸਾਹਿਬ ਉਹਨਾਂ ਸੀ ਨਹੀਂ ਲੱਗਦਾ ਨਹੀਂ ਲੱਗਦਾ
جی بہتر تے حج کر کے لوگ آئے نے تے او بھی یہی کہہ رہے نے جو ہے نعت دو شعر نہیں لگتا نہیں لگتا دل نہیں لگتا نہیں لگتا نہیں لگتا دل نہیں لگتا مکے بنا دل نہیں لگتا کعبہ بنا دل نہیں لگتا نہیں لگتا نہیں لگتا دل نہیں لگتا نہیں لگتا نہیں لگتا دل نہیں لگتا مکے بنا دل نہیں لگتا گرد پھروں اللہ کے گھر کا طواف کروں میں حجر اسود کو چوموں زمزم کو اپنے منہ پہ ملوں مکے سے مدینے کو جاؤں روزے پہ جا کے سلام کروں روزے پہ جا کے سلام کروں نہیں لگتا نہیں لگتا دل نہیں لگتا نہیں لگتا نہیں لگتا دل نہیں لگتا مکے بنا دل نہیں لگتا طیبہ بنا دل نہیں لگتا نہیں لگتا نہیں لگتا دل ستون پہ نفل پڑھو حسرت سے چالیوں کو دیکھو میں بیٹھو ریاضِ جنہ میں اور نفل پڑھوں میں صفا میں مسجد کا ایک ایک در چوموں گنبد کی چھاؤں میں جھوموں گنبد کی چھاؤں خوش نصیب جوان توجہ کرنا کہ پاک نبی دی رحمت آ کے لے لیندی اے باواں وچ جند نمانی پھسدی اے جد اچیاں نیویاں راواں وچ جند نمانی پھس دیئے جد اچیاں نیویاں راواں وچ اور دعا دیکھو استغاثہ دیکھو جناب حنیف نازی صاحب دا وہ لکھ دینے کہ او دے صدقے چنگا آسی آخری ساوی نازش دا او دے صدقے چنگا آسی آخری ساوی نازش دا جس دیاں ناتاں دی خوشبوئی رچی ہوئی اے ساواں وچ او دے صدقے چنگا آسی آخری ساوی نازش دا جس دیاں ناتاں دی خوشبوئی رچی ہوئی ہے ساواں وچ پاک نبی دی رحمت آکے لے لاندی ہے باواں وچ جند نمانی پھس دیئے جد اچیاں نیویاں راواں وچ جی روفی صاحب بھی کمال لکھ دینے جی جی بالکل اور پنجابی دے وچ عصر حاضر دا غالباً سب تو وڈا نا معتبر نا تے اللہ پاک نے ایڈا زور کلم بنایا ہے کہ بڑیاں شاندار تخلیقات اور انہاں دے کلام چوں نا جی انہاں دا رنگ بھی نظر آندا حفیظ طائب صاحب دا جی بالکل باقاعدہ شاگرد نے جی انہاں دے اچھا طائب صاحب دے باقاعدہ شاگرد ماشاء اللہ جی اور طائب صاحب دیاں بڑیاں محبتاں شفقتاں کرم نوازیاں شامل نے جی روفی صاحب اگلا کلام اسی پروگرام چ شامل کرنا اے آ گیا جی بسم اللہ اس تو پہلو نا جی ایک صحت یابی دی دعا کرنی ہے کہ اللہ تبارک و تعالی شابان شانی صاحب دی والدہ بیمار نے اے اللہ اس تو علاوہ جتنے بھی لوگ بیمار نے
ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਦੇ ਸਦਕੇ ਨਾਲਾਨੇ ਪਾਕ ਦੇ ਸਦਕੇ ਸਭ ਨੂੰ ਸਿਹਤ ਕਾਮਲਾ ਅਜਲ ਅਤਾ ਫਰਮਾ, ਸਭ ਨੂੰ ਸਿਹਤ ਕਾਮਲਾ ਅਜਲ ਅਤਾ ਫਰਮਾ, ਸਭ ਨੂੰ ਸਿਹਤ ਕਾਮਲਾ ਅਜਲ ਅਤਾ ਫਰਮਾ। ਸਾਡੀਆਂ ਉਡੀਕਾਂ ਨੂੰ ਮੁਕਾਉਣਾ ਸਰਕਾਰ ਨੇ, ਸਾਡੀਆਂ ਉਡੀਕਾਂ ਨੂੰ ਮੁਕਾਉਣਾ ਸਰਕਾਰ ਨੇ, ਸਾਡੀਆਂ ਉਡੀਕਾਂ ਨੂੰ ਮੁਕਾਉਣਾ ਸਰਕਾਰ ਨੇ, ਇੱਕ ਦਿਨ ਸਾਨੂੰ ਵੀ ਬੁਲਾਉਣਾ ਸਰਕਾਰ ਨੇ, ਇੱਕ ਦਿਨ ਸਰਕਾਰ ਨੇ, ਸਾਡੀਆਂ ਉਡੀਕਾਂ ਨੂੰ ਮੁਕਾਉਣਾ ਸਰਕਾਰ ਨੇ, ਜਿਨ੍ਹਾਂ ਨੂੰ ਜਹਾਨ ਤੇ ਕੋਈ ਆਪਣਾ ਬਣਾਉਂਦਾ ਨਹੀਂ, ਜਿਨ੍ਹਾਂ ਨੂੰ ਜਹਾਨ ਤੇ ਕੋਈ ਆਪਣਾ ਬਣਾਉਂਦਾ ਨਹੀਂ, ਉਹਨਾਂ ਨੂੰ ਵੀ ਆਪਣਾ ਬਣਾਉਣਾ ਸਰਕਾਰ ਨੇ, ਕਸਮ ਖੁਦਾ ਦੇ ਸਾਰੇ ਦੁੱਖ ਮਿਟ ਜਾਣਗੇ, ਕਸਮ ਖੁਦਾ ਦੇ ਸਾਰੇ ਦੁੱਖ ਮਿਟ ਜਾਣਗੇ, ਜਦੋਂ ਸੋਹਣਾ ਮੁਖੜਾ ਵੇਖਾਉਣਾ ਸਰਕਾਰ ਨੇ, ਜਦੋਂ ਸੋਹਣਾ ਮੁਖੜਾ ਵੇਖਾਉਣਾ ਸਰਕਾਰ ਨੇ, ਸਾਡੀਆਂ ਉਡੀਕਾਂ ਨੂੰ ਮੁਕਾਉਣਾ ਸਰਕਾਰ ਨੇ, ਇੱਕ ਦਿਨ ਸਾਨੂੰ ਵੀ ਬੁਲਾਉਣਾ ਸਰਕਾਰ। ਜਨਾਬ ਸੁਭਾਨ ਅੱਲਾਹ, ਕਿਆ ਸੋਹਣੀ ਦੁਆ, ਕਿਆ ਸੋਹਣਾ ਇਸਤਗਾਸਾ, ਦਿਲ ਚ ਖੁਬ ਦੀ ਦੁਆ, ਅੱਲਾਹ ਪਾਕ ਸਾਡੀਆਂ ਆਸਾਂ ਪੂਰੀਆਂ ਫਰਮਾਏ, ਆਮੀਨ ਜੀ ਆਮੀਨ। ਨਾਜ਼ਰੀਨ, ਸਾਡੇ ਇਸ ਪ੍ਰੋਗਰਾਮ ਦੀ ਅੱਜ ਦੀ ਪਾਕੀਜ਼ਾ ਨਿਸ਼ਸਤ ਦੀਆਂ ਆਖਰੀ ਕੜੀਆਂ ਨੇ, ਮੁਹੱਰਮ ਉਲ ਹਰਾਮ ਦੇ ਇਹਨਾਂ ਪਾਕ ਦਿਨਾਂ 'ਚ ਇਮਾਮ ਅਲੀ ਮੁਕਾਮ, ਸਿਫਤ ਰਸੂਲ, ਨਵਾਸਾ ਰਸੂਲ, ਹਜ਼ਰਤ ਅਲੀ ਪਾਕ ਦੀਆਂ ਅੱਖਾਂ ਦੀ ਠੰਡਕ ਅਤੇ ਸੈਯਦਾ ਪਾਕ ਦੇ ਲਖਤ ਜਿਗਰ ਹਜ਼ਰਤ ਇਮਾਮ ਹੁਸੈਨ ਇਬਨ ਅਲੀ ਅਲੈ ਸਲਾਮ ਦੀ ਬਾਰਗਾਹ 'ਚ ਨਜ਼ਰਾਨਾ ਅਕੀਦਤ ਪੇਸ਼ ਕਰਦੇ ਹਾਂ। ਅਸੀਂ ਰੁਖਸਤ ਚਾਹਵਾਂਗੇ, ਇੱਕ ਕਲਾਮ ਜਿਹੜਾ ਅਸੀਂ ਸ਼ਾਮਿਲ ਕਰਨਾ ਹੈ ਜੀ, ਉਹ ਕਲਾਮ ਉਰਦੂ ਜ਼ੁਬਾਨ ਦਾ ਹੈ, ਉਹਦੀ ਫਰਮਾਇਸ਼ ਵੀ ਹੈ ਬਹੁਤ ਸਾਰੇ ਨਾਜ਼ਰੀਨ ਦੀ, ਅਤੇ ਮੈਂ ਵੀ ਉਸ ਜ਼ੁਬਾਨ ਦੇ ਕੋਲ ਹੁੰਦੇ ਹਾਂ ਔਰ ਉਸ ਕਲਾਮ ਦੇ ਨਾਲ ਮੁਤਸਿਲ ਹੁੰਦੇ ਹਾਂ। ਉਰਦੂ ਦਾ ਹੀ ਇੱਕ ਕਤਾ, ਪ੍ਰੋਫੈਸਰ ਸਾਹਿਬ, ਕਤਾ ਐਸੇ ਜ਼ੌਕ ਦਾ, ਰੁਬਾਈ ਦਾ ਵਜ਼ਨ ਔਰ ਐਸੀ ਖੂਬਸੂਰਤ ਰੁਬਾਈ, ਸੁਣਨ ਰਾਜ਼ੀ ਹੋ ਜਾਏਗੀ ਪੂਰੀ ਦੁਨੀਆ ਦੇ ਨਾਜ਼ਰੀਨ ਦੀ, ਔਰ ਤੁਸੀਂ ਵੀ ਤੁਹਾਨੂੰ ਕਹਿਣ ਦੀ ਲੋੜ ਨਹੀਂ ਹੁੰਦੀ, ਤੁਸੀਂ ਹਮੇਸ਼ਾ ਅੱਛੀਆਂ ਚੀਜ਼ਾਂ ਲੈ ਕੇ ਆਉਂਦੇ ਹੋ ਸਾਡੇ ਵਾਸਤੇ ਜਨਾਬ ਦੀ ਬੰਦਾ ਨਵਾਜ਼ੀ। ਨਾਜ਼ਰੀਨ, ਇੱਕ ਉਰਦੂ ਦਾ ਕਥਾ ਮੈਂ ਪੇਸ਼ ਕਰਾਂਗਾ, ਉਸ ਤੋਂ ਬਾਅਦ ਰੂਫੀ ਸਾਹਿਬ ਇਮਾਮ ਅਲੀ ਮੁਕਾਮ ਦੀ ਬਾਰਗਾਹ ਛਦੀਆ ਅਕੀਦਤ ਬਸੂਰਤ ਮਨਕਬਤ ਪੇਸ਼ ਕਰਨਗੇ। ਬੈਅਤ ਪੇ ਬਜ਼ਿਦ ਜਬ ਹੋਈ ਬਾਤਿਲ ਕੀ ਸਿਪਾਹ, ਬੈਅਤ ਪੇ ਬਜ਼ਿਦ ਹੋਈ ਜਬ ਬਾਤਿਲ ਕੀ ਸਿਪਾਹ, ਬੋਲੇ ਯੇ ਲਬੇ ਹਕ ਸੇ ਸ਼ਹੇ ਦੀਨ ਪਨਾਹ, ਬੋਲੇ ਯੇ ਲਬੇ ਹਕ ਸੇ ਸ਼ਹੇ ਦੀਨ ਪਨਾਹ, ਬੈਅਤ ਕਰੂੰ ਬਰਦਸਤੇ ਯਜ਼ੀਦੇ ਗੁਮਰਾਹ, ਬੈਅਤ ਕਰੂੰ ਬਰਦਸਤੇ ਯਜ਼ੀਦੇ ਗੁਮਰਾਹ, ਲਾ ਹੌਲ ਵਲਾ ਕੁਵਤ ਇਲਾ ਬਿੱਲਾ, ਬੈਅਤ ਪੇ ਮਜ਼ਿਦ ਹੋਈ ਜਬ ਬਾਤਿਲ ਕੀ ਸਿਪਾਹ, ਬੋਲੇ ਯੇ ਲਬੇ ਹਕ ਸੇ ਸ਼ਹੇ ਦੀਨ ਪਨਾਹ, ਬੈਅਤ ਕਰੂੰ ਬਰਦਸਤੇ ਯਜ਼ੀਦੇ ਗੁਮਰਾਹ, ਲਾ ਹੌਲ ਵਲਾ ਕੁਵਤ ਇਲਾ ਬਿੱਲਾ, ਲਾ ਹੌਲ ਵਲਾ ਕੁਵਤ ਇਲਾ ਬਿੱਲਾ, ਲਾ ਹੌਲ ਵਲਾ ਕੁਵਤ ਇਲਾ ਬਿੱਲਾ। ਨਾਜ਼ਰੀਨ ਇਕਰਾਮ, ਦਾਤਾ ਦੀ ਨਗਰੀ ਲਾਹੌਰ ਤੋਂ ਅਸੀਂ ਤੁਹਾਡੇ ਕੋਲ ਇਜਾਜ਼ਤ ਚਾਹਵਾਂਗੇ, ਤੁਹਾਡਾ ਮੇਜ਼ਬਾਨ ਸਫਦਰ ਅਲੀ ਮੋਹਸਿਨ ਇਜਾਜ਼ਤ ਦਾ ਤਲਬਗਾਰ, ਮੈਂ ਬਹੁਤ ਸ਼ੁਕਰਗੁਜ਼ਾਰ ਜਨਾਬੇ ਪ੍ਰੋਫੈਸਰ ਅਬਦੁਰਰਾਫ ਰੂਫੀ ਸਾਹਿਬ, ਜਨਾਬੇ ਕਾਸ਼ਿਫ ਰੂਫੀ, ਅਸਰਾਰ ਰੂਫੀ, ਅਲੀ ਰਜ਼ਾ ਅਤੇ ਅਕੀਲ ਅਹਿਮਦ, ਅੱਲਾਹ ਤੁਹਾਡੀ ਹਯਾਤੀ ਕਰੇ, ਜਵਾਨੀਆਂ ਮਾਣੋ, ਅੱਲਾਹ ਹਮੇਸ਼ਾ ਇਸ ਪਾਕ ਜ਼ਿਕਰ ਦੇ ਅੰਦਰ ਸਾਨੂੰ ਮਸ਼ਗੂਲ ਰੱਖੇ। ਇਨਸ਼ਾਅੱਲਾ ਅਗਲੇ ਮੰਗਲ ਨੂੰ ਅੱਲਾਹ ਨੇ ਹਯਾਤੀ ਦਿੱਤੀ, ਸਿਹਤ ਸਲਾਮਤੀ ਦਿੱਤੀ, ਅਤੇ ਫਿਰ ਦਾਤਾ ਦੀ ਨਗਰੀ ਲਾਹੌਰ ਤੋਂ ਤੁਹਾਡੀ ਖਿਦਮਤ 'ਚ ਆਪਣਾ ਅਕੀਦਤਨਾਮਾ ਸੁਣਿਆ ਮੇਰੀਆਂ ਸੁਣ ਲੈ ਸਦਾਵਾਂ ਦੇ ਨਾਲ ਪੇਸ਼ ਕਰਾਂਗੇ। ਆਓ ਆਖਿਰ 'ਚ ਇਮਾਮ ਅਲੀ ਮੁਕਾਮ ਹਜ਼ਰਤ ਹੁਸੈਨ ਇਬਨ ਅਲੀ ਰਜ਼ੀ ਅੱਲਾਹੁ ਤਾਲਾ ਅਨਹੁ ਦੀ ਪਾਕ ਬਾਰਗਾਹ 'ਚ ਹਦੀਆ ਮਨਕਬਤ ਪੇਸ਼ ਕਰਦੇ ਹਾਂ। ਰੁਖਸਤ ਹੋਈਏ, ਅਤੇ ਪੈਗਾਮ ਇਹ ਆ ਕਿ ਪੂਰਾ ਹਫ਼ਤਾ ਦਰੂਦ ਪੜ੍ਹਦੇ ਰਹਿਣਾ ਅਤੇ ਨਬੀ ਪਾਕ ਦੀਆਂ ਯਾਦਾਂ ਨਾਲ ਜੁੜੇ ਰਹਿਣਾ। ਸੈਯਦ ਨੇ ਕਰਬਲਾ ਮੇ ਵਾਅਦੇ ਨਿਭਾ ਦੀਏ ਹੈਂ,
سید نے کربلا میں وعدے نبھا دیے ہیں، دین محمد کے دین محمد کے گلشن کھلا دیے ہیں، سید نے کربلا حسین مولا، بولے حسین مولا تیری رضا کی خاطر، بولے حسین مولا اکبر نے بھی جوانی، دین نبی پہ واری اکبر نے بھی جوانی، عباس نے بھی اپنے سونے آ میریاں سن لے صدا سونے آ میریاں سن لے صداواں